ਬਹੁਤ ਸਵਾਗਤ ਹੈ ਜੀ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ PSSB ਦੀ ਆਫੀਸ਼ੀਅਲ ਵੈਬਸਾਈਟ ਤੇ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਬਹੁਤ ਸਾਰੇ ਕੈਂਡੀਡੇਟਸ ਦੇ ਲੰਬੇ ਸਮੇਂ ਤੋਂ ਜਿਹੜੇ ਨੇ ਕਮੈਂਟਸ ਦੇਖਣ ਨੂੰ ਮਿਲ ਰਹੇ ਨੇ ਕਿ ਮੈਮ ਜਿਹੜੀ PSSB ਕਲਰਕ ਦੀ ਪੋਸਟਾਂ ਆਊਟ ਕੀਤੀਆਂ ਗਈਆਂ ਸਨ, ਉਸਦਾ ਜਿਹੜਾ ਫਾਈਨਲ ਰਿਜ਼ਲਟ ਹੈ ਉਹ ਕਦੋਂ ਤੱਕ ਆਊਟ ਹੋਵੇਗਾ। ਤਾਂ ਆਪਾਂ ਹਾਜ਼ਰ ਹਾਂ ਜੀ ਲੇਟੈਸਟ ਅਪਡੇਟ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਜਿਹੜੇ ਹਰੇਕ ਪ੍ਰਕਾਰ ਦੇ ਡਾਊਟ ਜਿਹੜੇ ਨੇ ਕਲੀਅਰ ਹੋ ਜਾਣਗੇ। ਤੁਹਾਨੂੰ ਪਤਾ ਹੈ ਕਿ ਜਿਹੜਾ ਆਪਣਾ ਕਲਰਕ ਦੀ ਵੈਕੰਸੀ ਆਊਟ ਕੀਤੀ ਗਈ ਸੀ, ਉਸਦਾ ਜਿਹੜਾ ਰਿਜ਼ਲਟ ਹਾਲੇ ਤੱਕ ਆਊਟ ਨਹੀਂ ਹੋਇਆ ਹੈਗਾ। ਹਾਲਾਂਕਿ ਕੈਂਡੀਡੇਟਸ ਵੱਲੋਂ ਲਗਾਤਾਰ ਡਿਪਾਰਟਮੈਂਟ ਕੋਲ ਜਿਹੜੀ ਮੰਗ ਕੀਤੀ ਜਾ ਰਹੀ ਹੈ, ਠੀਕ ਹੈ, ਕਿ ਰਿਜ਼ਲਟ ਜਿਹੜਾ ਉਹਨਾਂ ਦਾ ਆਊਟ ਕੀਤਾ ਜਾਵੇ ਤਾਂ ਕਿ ਜਿਹੜੀ ਭਰਤੀ ਆ ਉਹ ਜਲਦੀ ਤੋਂ ਜਲਦੀ ਕੰਪਲੀਟ ਹੋਵੇ। ਹਾਲਾਂਕਿ ਬਾਕੀ ਭਰਤੀਆਂ ਜਿੱਦਾਂ ਹੈ, ਠੀਕ ਹੈ, ਜਿਹੜੀ PSSB ਜਿਨ੍ਹਾਂ ਦੇ ਐਗਜ਼ਾਮ ਦਿੱਤਾ ਸੀ, ਉਹਨਾਂ ਦੀ ਜਿਹੜੀ ਯੂਨੀਅਨ ਹੈ ਉਹਨਾਂ ਵੱਲੋਂ ਜ਼ਰੂਰ ਇੱਕ ਅਪਡੇਟ ਦਿੱਤੀ ਗਈ ਹੈ। ਉਹ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾ ਦੇਵਾਂਗੀ, ਠੀਕ ਹੈ, ਤੁਸੀਂ ਪ੍ਰੋਪਰ ਸੁਣ ਲਿਓ ਤਰੀਕੇ ਨਾਲ। ਉਸ ਦੇ ਵਿੱਚ ਉਹਨਾਂ ਨੇ ਜੁਆਇਨਿੰਗ ਦੀ ਅਤੇ ਪ੍ਰੋਸੈਸ ਦੀ ਅਤੇ ਫਾਈਨਲ ਰਿਜ਼ਲਟ ਦੀ ਗੱਲ ਕੀਤੀ ਹੈ, ਠੀਕ ਹੈ। ਤਾਂ ਵੀਡੀਓ ਨੂੰ ਅੱਗੇ ਵਧਣ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਕਿ ਜੇਕਰ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਬਹੁਤ ਸਾਰੀਆਂ ਹੈਲਪਫੁਲ ਵੀਡੀਓਜ਼ ਜਿਹੜੀਆਂ ਨੇ ਤੁਹਾਨੂੰ ਇਸ ਚੈਨਲ ਤੋਂ ਮਿਲਦੀਆਂ ਰਹਿੰਦੀਆਂ ਨੇ। ਪੰਜਾਬ ਦੇ ਵਿੱਚ ਜਿੰਨੀਆਂ ਵੀ ਭਰਤੀਆਂ ਆਊਟ ਹੋਈਆਂ ਨੇ, ਚਾਹੇ ਜੇਲ੍ਹ ਵਾਰਡਨ, ਪਟਵਾਰੀ, ਕਲਰਕ, ਪੰਜਾਬ ਪੁਲਿਸ ਦੀ ਟਾਈਮ ਟੂ ਟਾਈਮ ਲੇਟੈਸਟ ਅਪਡੇਟ ਲੈਣ ਦੇ ਲਈ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਠੀਕ ਹੈ। ਤਾਂ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। जी शुक्रिया जी। सलवार सिंह जी दस्सिओ जी कि तुहाडा मसला कित्थे खड़ा है जी? पिछली सरकार वेले भर्ती शुरू हुई सी, कित्थे का जी असली कहानी? एक तो सर साडे पंजाब दी सब तो बड़ी तरासदी है भी इत्थे जिहड़ियां भर्तियां ने 4.5 ਜਾਂ 4 ਸਾਲਾਂ ਬਾਅਦ ਆਉਂਦੀਆਂ ਨੇ। ਤਾਂ 2016 ਤੋਂ ਬਾਅਦ 2020 ਦੇ ਬਾਅਦ ਵਿੱਚ ਇਹ ਭਰਤੀ ਦੇ ਬਾਰੇ ਕਿਆਸ ਲਗਾਏ ਜਾ ਰਹੇ ਸੀਗੇ ਵੀ ਇਹ ਭਰਤੀ ਆਊਗੀ। ਜਿਹੜੀ ਕਲਰਕ ਦੀ ਭਰਤੀ ਹੁੰਦੀ ਹੈ ਜੀ, ਇੱਕ ਐਵਰੇਜ ਬੱਚੇ ਵਾਸਤੇ ਭਰਤੀ ਆਉਂਦੀ ਹੈ, ਕਿਉਂਕਿ ਇਹਦੇ ਵਿੱਚ ਬਾਅਦ ਵਿੱਚ ਇੱਕ ਇੰਗਲਿਸ਼ ਤੇ ਪੰਜਾਬੀ ਦਾ ਇੱਕ ਟਾਈਪਿੰਗ ਟੈਸਟ ਹੁੰਦਾ ਹੈ, ਜੋ ਕਿ ਜ਼ਿਆਦਾਤਰ ਵਿਦਿਆਰਥੀ ਨੂੰ ਕਰਨਾ ਮੁਸ਼ਕਿਲ ਹੁੰਦਾ ਹੈ। ਇਸ ਕਰਕੇ ਇੱਕ ਐਵਰੇਜ ਬੱਚਾ ਜਿਸ ਦੇ ਬਾਕੀ ਪੇਪਰਾਂ ਦੇ ਵਿੱਚੋਂ ਨੰਬਰ ਘੱਟ ਹੁੰਦੇ ਨੇ, ਉਹ ਇਸ ਭਰਤੀ ਦੇ ਉੱਤੋਂ ਆਪਣੀ ਜਿਹੜੀ ਆਸ ਹੈ ਉਹ ਜਗਾਉਂਦਾ। ਤਾਂ 2021 ਦੇ ਵਿੱਚ ਕਈ ਸਾਰੇ ਧਰਨੇ ਲਗਾ ਕੇ ਇਹ ਭਰਤੀ ਦੇ ਉੱਤੇ ਟਵਿੱਟਰ ਕੰਪੇਨ ਚਲਾ ਕੇ ਅਸੀਂ ਇਸ ਦਾ ਨੋਟੀਫਿਕੇਸ਼ਨ ਨਵੰਬਰ ਦੇ ਵਿੱਚ ਕਢਵਾਇਆ ਸੀਗਾ ਜੀ। ਨਵੰਬਰ ਤੋਂ ਨੋਟੀਫਿਕੇਸ਼ਨ ਆਇਆ ਜੀ, ਤੇ ਸਾਨੂੰ ਇਹਨਾਂ ਨੇ ਕੀ ਕਰਿਆ, ਲਾਸਟ ਡੇਟ ਦਿੱਤੀ 29 ਨਵੰਬਰ ਭਰਨ ਦੀ, ਵੀ ਤੁਸੀਂ ਇੱਥੇ ਤੱਕ ਐਗਜ਼ਾਮ ਭਰ ਸਕਦੇ ਹੋ। ਤੇ ਸਾਨੂੰ ਬੜੀ ਖੁਸ਼ੀ ਸੀਗੀ ਜਦੋਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਸਾਡੇ CM ਬਣੇ, ਕਿਉਂਕਿ ਸਾਡੇ ਪੇਪਰ ਦੀ ਮਿਤੀ 15 ਦਿਨਾਂ ਦੇ ਅੰਦਰ ਅੰਦਰ ਆ ਗਈ ਸੀ ਜੀ। ਸਾਡਾ 11 ਤੇ 12 ਦਸੰਬਰ ਨੂੰ ਪੇਪਰ ਲੈ ਲਿਆ ਗਿਆ ਸੀ ਤੇ ਬੱਚਿਆਂ ਨੂੰ ਇੱਕ ਮੁਕੰਮਲ ਪਹਿਲਾਂ ਤਾਂ ਤਿਆਰੀ ਵੀ ਨਹੀਂ ਕਰਨ ਦਿੱਤੀ। ਤਾਂ ਸਾਨੂੰ ਇੱਕ ਖੁਸ਼ੀ ਵੀ ਸੀ, ਚਲੋ ਸਾਡੀ ਭਰਤੀ ਜਲਦੀ ਪੂਰੀ ਹੋਏਗੀ ਜੀ। ਪਰ ਉਸ ਤੋਂ 20 ਦਿਨ ਲੰਘਣ ਤੋਂ ਬਾਅਦ ਜਦੋਂ 2 ਜਨਵਰੀ ਆਈ, ਨਵਾਂ ਸਾਲ ਚੜਿਆ, ਸਾਡੀ ਆਨਸਰ ਕੀ ਤੱਕ ਨਹੀਂ ਆਈ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਜਗਾਇਆ ਵੀ ਸੀ। ਉਦੋਂ ਸਾਡਾ 1 ਘੰਟੇ ਦਾ ਲਾਈਵ ਚੱਲਿਆ ਸੀ ਤੁਹਾਡੇ ਚੈਨਲ ਦੇ ਉੱਤੇ ਵੀ ਸਾਡੀ ਆਨਸਰ ਕੀ ਹੈ, ਜਿਹੜੀ 1 ਪੇਜ ਦੀ ਹੁੰਦੀ ਹੈ। ਇਹਨਾਂ ਨੇ 20 ਦਿਨ ਲਗਾਏ। ਜਿਹੜਾ ਸਾਡਾ ਬੋਰਡ ਹੈ ਜੀ, ਐਕਚੁਅਲੀ ਮੈਂ ਜਿੱਥੇ ਤੱਕ ਜਿੰਨੇ MLA ਸਾਹਿਬਾਨ ਨੂੰ ਮਿਲਿਆ, ਸਾਡੇ ਬੋਰਡ ਬਾਰੇ ਜਾਣਕਾਰੀ ਨਹੀਂ ਹੈਗੀ ਜੀ ਲੋਕਾਂ ਨੂੰ। ਸਾਡਾ ਜਿਹੜਾ ਬੋਰਡ ਹੈ ਉਹਨੂੰ ਕਹਿੰਦੇ ਨੇ ਅਧੀਨ ਸੇਵਾਵਾਂ ਸਿੱਖਿਆ ਬੋਰਡ, ਠੀਕ ਹੈ ਜੀ, ਜਾਂ ਚੋਣ ਬੋਰਡ ਕਹਿ ਦਿੰਦੇ ਨੇ, ਜਿਹਨੂੰ PSSB ਪੰਜਾਬ ਸਬੋਰਡੀਨੇਟ ਸਟਾਫ ਸਿਲੈਕਸ਼ਨ ਬੋਰਡ ਜਾਂ ਸਰਵਿਸ ਸਿਲੈਕਸ਼ਨ ਬੋਰਡ। ਇਹ ਸੈਕਟਰ 68 ਮੋਹਾਲੀ ਦੇ ਵਿੱਚ ਹੈ। ਇਹਦੇ ਵਿੱਚ ਸਭ ਤੋਂ ਵੱਡੀ ਕਮੀ ਇਹ ਹੈ ਜੀ, ਜਿਹੜਾ ਇਹਦਾ ਚੇਅਰਮੈਨ ਹੁੰਦਾ ਉਹਨੂੰ ਗਵਰਨਮੈਂਟ ਅਪੁਆਇੰਟ ਕਰਦੀ ਹੈ ਜੀ। ਤੇ ਜਦੋਂ ਵੀ ਕੋਈ ਗਵਰਨਮੈਂਟ ਦੇ ਵਿੱਚ ਕੋਈ ਚੱਕਰ ਪੈਂਦਾ ਹੈ, ਜੇ ਮੰਨ ਲਓ ਕੋਡ ਆਫ ਕੰਡਕਟ ਲੱਗ ਗਿਆ, ਤਾਂ ਇਹਦੇ ਜਿੰਨੇ ਵੀ ਸਾਰੇ ਕੰਮ ਨੇ ਉਹ ਰੁਕ ਜਾਂਦੇ ਨੇ। ਇਹ PPSC ਦੇ ਵਿਭਾਗ ਦੀ ਤਰ੍ਹਾਂ ਨਹੀਂ ਹੈਗਾ ਜੀ। PPSC ਆਪਣੀ ਇੱਕ ਇੰਡੀਪੈਂਡੈਂਟ ਬੋਡੀ ਹੈ। ਹੁਣ ਤੁਸੀਂ ਦੇਖੋਗੇ 20 ਤਰੀਕ ਨੂੰ ਆਪਣੀਆਂ ਵੋਟਾਂ ਸੀ, 26 ਨੂੰ ਉਹਨਾਂ ਨੇ ਐਨਾਲਿਸਟ ਦਾ ਪੇਪਰ ਵੀ ਲਿਆ ਸੀ ਇੱਕ ਪੰਜਾਬ ਦੇ ਵਿੱਚ ਜੀ, ਜੋ ਕਿ ਬੜੀ ਵਧੀਆ ਗੱਲ ਹੈ, ਕਿਉਂਕਿ ਇੱਕ ਭਰਤੀ ਮੁਕੰਮਲ ਚੱਲ ਰਹੀ ਹੈ ਤੇ ਨਾਲ ਪੈਰਲਲ ਦੂਜਾ ਕੰਮ ਵੀ ਚੱਲ ਰਿਹਾ। ਪਰ ਸਾਡੇ ਬੋਰਡ ਦੇ ਵਿੱਚ ਜੇ ਤੁਸੀਂ PSSB ਦੀ ਸਰ ਸਾਈਟ ਖੋਲੋ, 5 ਜਨਵਰੀ ਨੂੰ ਲਾਸਟ ਚੀਜ਼ ਪਈ ਹੋਈ ਹੈ। ਅੱਜ 4-3 ਮਹੀਨੇ ਹੋ ਗਏ ਨੇ ਜੀ, ਸਾਡੀ ਸਾਈਟ ਦੇ ਉੱਤੇ ਕੁਛ ਆਉਂਦਾ ਨਹੀਂ ਹੈਗਾ। ਉਸ ਤੋਂ ਬਾਅਦ ਜੀ ਇਹ 3500 ਕਲਰਕਾਂ ਦੀ ਭਰਤੀ ਹੈ ਜੀ। 3500 ਨੂੰ 3500 ਨਾਲ ਗਿਣੀਏ ਆਪਾਂ, ਇੱਕ ਪਰਿਵਾਰ ਦੇ 5 ਜੀ ਗਿਣੀਏ ਤਾਂ 17,500 ਘਰਾਂ ਦੀ ਰੋਟੀ ਦਾ ਮੁੱਦਾ ਜੀ ਇਹ ਜੀ। ਤੇ ਇਹਦੇ ਵਿੱਚ ਕੀ ਹੁੰਦਾ ਹੈ, ਸਾਡਾ ਪਹਿਲਾਂ ਤਾਂ 3 ਮਹੀਨੇ ਹੋ ਗਏ, ਹਜੇ ਤੱਕ ਰਿਜ਼ਲਟ ਨਹੀਂ ਆਇਆ ਜੀ। ਠੀਕ ਹੈ ਜੀ। ਰਿਜ਼ਲਟ ਤੋਂ ਬਾਅਦ ਸਾਡੀ ਟਾਈਪਿੰਗ ਹੋਣੀ ਹੈ ਜੀ। ਟਾਈਪਿੰਗ ਤੋਂ ਬਾਅਦ ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ ਜੀ। ਬਾਕੀ ਜਿਹੜੀਆਂ ਆਪਣੀਆਂ ਪੰਜਾਬ ਦੀਆਂ ਭਰਤੀਆਂ ਨੇ, ਜਿਵੇਂ ਤੁਸੀਂ ਗੱਲ ਕਰੀ ਜੇਲ੍ਹ ਵਾਰਡਨ, ਪਟਵਾਰੀ, ਐਕਸਾਈਜ਼, ਇਹਨਾਂ ਦਾ ਸਾਰਾ ਕੰਮ ਨਿਬੜਿਆ ਪਿਆ ਜੀ। ਇਹਦੇ ਤੇ ਸਰਕਾਰ ਨੂੰ ਸਮਾਂ ਲੱਗਣਾ, ਇਹਨਾਂ ਨੂੰ ਜੁਆਇਨਿੰਗ ਦੇਣੀ ਹੈ, ਆਪ ਭਗਵੰਤ ਮਾਨ ਸਾਹਿਬ ਨੂੰ ਆਉਣਾ ਪੈਣਾ ਜਾਂ ਚੇਅਰਮੈਨ ਨੂੰ ਆਉਣਾ ਪੈਣਾ। ਪਰ ਜਿਹੜਾ ਸਾਡਾ ਕੰਮ ਹੈ ਉਹ ਬਿਲਕੁਲ ਸੌਖਾ ਕੰਮ ਹੈ। ਅਸੀਂ ਪਰਸੋਂ ਬੋਰਡ ਵੀ ਗਏ ਸੀ ਤੇ ਉਹਨਾਂ ਨੇ ਕਿਹਾ ਸੀਗਾ ਰਿਜ਼ਲਟ ਰੈਡੀ ਪਿਆ, ਸਾਨੂੰ ਉੱਤੋਂ ਆਰਡਰ ਆਉਣ ਦੀ ਵੇਟ ਹੈ ਜੀ। ਸੈਕਟਰੀ ਸਾਹਿਬ ਉੱਥੇ ਹੈਗੇ ਨੇ ਤੇ ਉਹ ਆਰਡਰ ਨਹੀਂ ਕਰ ਰਹੇ, ਕਹਿੰਦੇ ਅਸੀਂ ਨਹੀਂ ਆਰਡਰ ਕਰਾਂਗੇ ਜਿੰਨਾ ਟਾਈਮ ਤੱਕ ਉੱਪਰੋਂ ਆਰਡਰ ਨਹੀਂ ਆਉਂਦੇ ਹੈਗੇ। ਸਿਰਫ ਇੱਕ ਐਂਟਰ ਦੱਬਣਾ ਸਰ, ਤੇ 3500 ਪਰਿਵਾਰ ਅੱਜ ਖੁਸ਼ ਹੋ ਜਾਣਗੇ। ਉਹ ਜੁਆਇਨਿੰਗ ਨਹੀਂ ਮੰਗ ਰਹੇ, ਉਹ ਇੱਕ
ਇੱਕ ਉਹ ਮੰਗ ਰਹੇ ਨੇ ਵੀ ਸਾਨੂੰ ਐ ਹੋ ਜੇ ਵੀ ਹਾਂ ਜੀ ਸਾਡੀ ਭਰਤੀ ਹੁਣ ਠੀਕ ਹੈ, ਜੁਆਇਨਿੰਗ ਹੋ ਜੂਗੀ ਸਮੇਂ ਦੇ ਦੌਰਾਨ। ਹੁਣ ਮੰਗ ਕੀ ਹੈ ਬਲਵੰਤ ਸਿੰਘ ਜੀ, ਮੰਗ ਕੀ ਹੈ ਜੀ ਸਰਕਾਰ ਤੋਂ? ਸਰ ਮੰਗ ਸਾਡੀ ਸਿੰਪਲ ਜੀ ਮੰਗ ਇਹ ਹੈ ਵੀ 3 ਮਹੀਨੇ ਹੋ ਗਏ, ਰਿਜ਼ਲਟ ਸਾਡਾ ਰੈਡੀ ਪਿਆ ਸਰ। ਸਿਰਫ ਵੀ ਇੱਕ ਭਗਵੰਤ ਮਾਨ ਸਾਹਿਬ ਨੂੰ ਇੱਕ ਬੇਨਤੀ ਹੈ ਵੀ ਸੈਕਟਰ 61 ਮੋਹਾਲੀ ਦੇ ਜਿਹੜੇ ਸੈਕਟਰੀ ਸਾਹਿਬ ਨੇ PSSB ਬੋਰਡ ਦੇ, ਇਹਨਾਂ ਨੂੰ ਹਦਾਇਤਾਂ ਦਿੱਤੀਆਂ ਜਾਣ ਵੀ ਇਹਨਾਂ ਦਾ ਰਿਜ਼ਲਟ ਹੈ ਜਿਹੜਾ ਪਬਲਿਸ਼ ਕਰੋ, ਜਲਦੀ ਤੋਂ ਜਲਦੀ ਕਿਸੇ ਕੰਪਨੀ ਨੂੰ ਕੰਟਰੈਕਟ ਦੇ ਕੇ ਇਹਨਾਂ ਦੀ ਟਾਈਪਿੰਗ ਲਵੋ। ਕਿਉਂਕਿ ਕੱਲ ਜੇ ਤੁਸੀਂ ਸੁਣਿਆ ਹੋਏਗਾ, ਕੱਲ MLA ਸਾਹਿਬਾਨ ਵੀ ਕਹਿ ਰਹੇ ਸੀਗੇ ਵੀ ਸਾਡੇ ਲਵੇ ਸਟਾਫ ਦੀ ਹਜੇ ਕਮੀ ਹੈ ਜੀ। ਜਿਹੜੇ ਬਾਕੀ ਭਰਤੀਆਂ ਦਾ ਜਿਵੇਂ 25,000 ਭਰਤੀਆਂ ਦਾ ਜਿਹਨਾਂ ਨੇ ਮਸੌਦਾ ਤਿਆਰ ਕਰਨਾ ਉਹ ਆਮ ਤੌਰ ਤੇ ਕਲਰਕੀ ਹੁੰਦੇ ਨੇ ਤੇ ਸੀਨੀਅਰ ਅਸਿਸਟੈਂਟ ਹੁੰਦੇ ਨੇ ਜੀ। ਤਾਂ ਜੇ ਸਾਡੀ ਭਰਤੀ ਕੰਪਲੀਟ ਹੋਊਗੀ 3500, ਤਾਂ ਅਸੀਂ ਵੱਖ-ਵੱਖ ਵਿਭਾਗਾਂ ਦੇ ਵਿੱਚ ਜਾ ਕੇ ਬੈਠਾਂਗੇ ਤੇ ਬੈਠ ਕੇ ਹੀ ਅਸੀਂ ਨਵੀਆਂ ਜਿਹੜੀਆਂ ਹੋਰ ਅਸਾਮੀਆਂ ਨੇ ਤੇ ਜੇ ਗਵਰਨਮੈਂਟ ਦੇ ਜੋ ਵੀ ਕੰਮ ਨੇ ਉਹ ਸਾਡੇ ਰਾਹੀਂ ਹੋਣਗੇ, ਕਿਉਂਕਿ ਕਲਰਕ ਨਹੀਂ ਸਾਰਾ ਕੰਮ ਮੇਨ ਕਰਨਾ ਹੁੰਦਾ ਸਰ। ਬਿਲਕੁਲ ਠੀਕ ਹੈ ਜੀ। ਅਸੀਂ ਬਲਵੰਤ ਸਿੰਘ ਜੀ ਉਮੀਦ ਕਰਦੇ ਹਾਂ ਕਿ ਤੁਹਾਡੀ ਗੱਲ ਜਿਹੜੀ ਆ ਸਰਕਾਰ ਦੇ ਕੰਨਾਂ ਤੱਕ ਕੱਪੜੂਗੀ। ਹਫ਼ਤੇ ਬਾਅਦ ਆਪਾਂ ਤੁਹਾਡੇ ਨਾਲ ਏਦਾਂ ਹੀ ਇੱਕ ਵਾਰੀ ਫੇਰ ਗੱਲ ਜਿਹੜੀ ਕਰਾਂਗੇ ਕਿ ਉਧਰਲੇ ਪਾਸੇ ਗੱਲ ਜਿਹੜੀ ਅੱਗੇ ਨੂੰ ਤੁਰੀ ਹੈ ਕਿ ਨਹੀਂ ਤੁਰੀ। ਗੱਲ ਤੁਹਾਡੀ ਠੀਕ ਹੈ, ਜੇ ਪੇਪਰ ਲੈਣ ਵਾਲਾ ਪੇਪਰ ਲੈ ਕੇ ਤੁਸੀਂ ਕਲਰਕ ਭਰਤੀ ਹੋਣਾ ਹੈ, ਕਲਰਕ ਭਰਤੀ ਹੋ ਕੇ ਡਿਪਾਰਟਮੈਂਟਾਂ ਜਾਓਗੇ, ਬਾਕੀ ਕੰਮ ਜਿਹੜੇ ਕਰਨ ਵਾਲੇ ਦਰੁਸਤ ਹੋਣਗੇ, ਲੋਕ ਸਰਕਾਰ ਤੋਂ ਵੀ ਖੁਸ਼ ਹੋਣਗੇ, ਤੁਹਾਡੇ ਘਰਾਂ ਦੇ ਵਿੱਚ ਵੀ ਖੁਸ਼ੀਆਂ ਆਉਣਗੀਆਂ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡੀ ਗੱਲ ਜਿਹੜੀ ਸੁਣੀ ਜਾਊਗੀ। ਤੁਸੀਂ ਅੱਜ ਜੁੜੇ, ਤੁਹਾਡਾ ਬਹੁਤ ਧੰਨਵਾਦ ਜੀ। ਸਰ ਸਾਡੀ ਇੱਕ ਗੱਲ ਹੋਰ ਸੀ ਛੋਟੀ ਜੀ, ਪਲੀਜ਼। ਹਾਂਜੀ ਸਰ, ਇੱਕ ਨਾ ਪੰਜਾਬ ਦੇ ਵਿੱਚ ਸਭ ਤੋਂ ਬੜਾ ਮੁੱਦਾ ਕੱਲ ਨਾ ਹਰਿਆਣੇ ਦਾ ਇੱਕ ਨੋਟੀਫਿਕੇਸ਼ਨ ਆਇਆ ਤੇ ਹਿਮਾਚਲ ਦਾ ਆਇਆ ਜੀ ਵੀ ਡੋਮਿਸਾਈਲ ਦਾ ਮੁੱਦਾ। ਉਹ 90 ਤੋਂ 95% ਸੀਟਾਂ ਸਿਰਫ ਆਪਣੇ ਬੱਚਿਆਂ ਵਾਸਤੇ ਰੱਖਦੇ ਨੇ, ਪਰ ਪੰਜਾਬ ਦੇ ਵਿੱਚ ਤੁਸੀਂ ਦੇਖੋ PSPCL ਚ 71 ਬੰਦੇ 100 ਮਗਰ ਬਾਹਰਲੀਆਂ ਸਟੇਟਾਂ ਤੋਂ ਲੱਗ ਰਹੇ ਨੇ। ਆਹੀ ਕੰਮ ਐਕਸਾਈਜ਼ ਦੀ ਭਰਤੀ ਚ 168 ਦੇ ਵਿੱਚੋਂ 37 ਬੰਦੇ ਬਾਹਰ ਦੇ ਨੇ। ਤਾਂ ਮੇਰੀ ਇਹ ਵੀ ਸਰਕਾਰ ਨੂੰ ਬੇਨਤੀ ਹੈ, ਜੋ ਸਾਡੀ ਆਵਾਜ਼ ਉਹਨਾਂ ਤੱਕ ਪਹੁੰਚ ਰਹੀ ਹੈ, ਕਿ ਸਾਡੇ ਜਿਹੜੇ ਬੱਚੇ ਨੇ ਇਹਨਾਂ ਨੂੰ ਤਰਜੀਹ ਦਿੱਤੀ ਜਾਵੇ ਤੇ ਪੰਜਾਬੀ ਭਾਸ਼ਾ ਨੂੰ ਪੇਪਰ ਦੇ ਵਿੱਚ ਜ਼ਿਆਦਾ ਵਧਾਇਆ ਜਾਵੇ, ਤਾਂ ਕਿ ਬਾਹਰਲੇ ਬੱਚੇ ਨੇ ਜੋ, ਕਿਉਂਕਿ ਬਾਕੀ ਸਟੇਟਾਂ ਦਾ ਜੋ ਸਾਡੇ ਪ੍ਰਤੀ ਵਰਤਾਵਾ ਹੈ ਆਪਾਂ ਵੀ ਉਸ ਤਰੀਕੇ ਨਾਲ ਕਰ ਸਕੀਏ। ਧੰਨਵਾਦ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਸੋ ਬਲਵੰਤ ਸਿੰਘ ਜੀ ਜੁੜੇ ਸੀ। ਕਲਰਕਾਂ ਦੀ ਭਰਤੀ ਪ੍ਰਕਿਰਿਆ ਲਈ ਪੇਪਰ ਲਿਆ, ਰਿਜ਼ਲਟ ਨਹੀਂ ਆਇਆ, ਟਾਈਪਿੰਗ ਟੈਸਟ ਅਜੇ ਹੋਣਾ ਹੈ। ਕਿਉਂਕਿ ਤੁਸੀਂ ਦੇਖੋ ਕਿ ਬੜਾ, ਜਦੋਂ ਨੌਜਵਾਨ ਉਮਰ ਹੁੰਦੀ, ਬੜਾ ਅਕਾਊ ਕੰਮ ਹੁੰਦਾ ਟਾਈਪਿੰਗ ਕਰਨੀ। ਪਰ ਜੇ ਇਹਨਾਂ ਨੂੰ ਲੱਗਦਾ ਹੈ, ਕਿਉਂਕਿ ਸਿਫਾਰਿਸ਼ ਨਹੀਂ ਭਾਲਦੇ, ਰਿਸ਼ਵਤ ਨਹੀਂ ਦੇਣਾ ਚਾਹੁੰਦੇ, ਕੰਮ ਕਰਨਾ ਚਾਹੁੰਦੇ ਆ। ਪਿਛਲੀ ਸਰਕਾਰ ਦੀ ਭਰਤੀ ਇਹ ਅੱਧ ਵਿਚਾਲੇ ਲਟਕੀ ਹੈ। ਨਵੀਂ ਸਰਕਾਰ ਦੇ ਲਈ ਇਹ ਚੁਣੌਤੀ ਵੀ ਹੋਏਗੀ। ਹੁਣ ਤੁਸੀਂ ਦੇਖ ਹੀ ਚੁੱਕੇ ਹੋ ਕਿ ਜਿਹੜੇ ਆਪਣੇ ਕਲਰਕ ਦੀ ਜਿਹੜੀ ਯੂਨੀਅਨ ਹੈ ਉਸਦੇ ਜਿਹੜੇ ਪ੍ਰਧਾਨ ਨੇ ਉਹਨਾਂ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਇਹਨਾਂ ਦਾ ਜਿਹੜਾ ਰਿਜ਼ਲਟ ਹੈ ਉਹ ਜਲਦੀ ਆਊਟ ਕੀਤਾ ਜਾਵੇ। ਹੋਪਫੁਲੀ ਆਪਾਂ ਉਮੀਦ ਕਰਦੇ ਹਾਂ ਕਿ ਡਿਪਾਰਟਮੈਂਟ ਤੱਕ ਇਹ ਜਿਹੜੀ ਆਪਣੀ ਅਰਜ਼ੀ ਹੈ, ਬੇਨਤੀ ਹੈ, ਉਹ ਜਲਦ ਤੋਂ ਜਲਦ ਪਹੁੰਚੇ ਤਾਂ ਕਿ ਜਿਹੜੀ ਰਿਜ਼ਲਟ ਹੈ ਉਹ ਜਲਦੀ ਤੋਂ ਜਲਦੀ ਆਊਟ ਹੋਵੇ। ਠੀਕ ਹੈ, ਬਾਕੀ ਦੇਖੋ ਜਿਹੜਾ ਆਪਣਾ ਟਾਈਪਿੰਗ ਟੈਸਟ ਹੈ ਉਹ ਆਪਾਂ ਨੂੰ ਪਤਾ ਹੈ ਕਿ ਆਫਟਰ ਜਿਹੜੀ ਲਿਸਟ ਆਏਗੀ ਉਸ ਤੋਂ ਬਾਅਦ ਹੀ ਆਪਾਂ ਨੂੰ ਪਤਾ ਲੱਗੇਗਾ ਕਿ ਕਿਹੜੇ ਕੈਂਡੀਡੇਟਸ ਨੂੰ ਉਸ ਦੇ ਵਿੱਚ ਬੁਲਾਇਆ ਗਿਆ ਹੈ। ਜੇਕਰ ਉਸ ਦੀ ਕੋਈ ਵੀ ਲਿਸਟ ਆਊਟ ਹੁੰਦੀ ਹੈ ਤਾਂ ਉਹਨੂੰ ਸਭ ਤੋਂ ਪਹਿਲਾਂ ਚੈਨਲ ਤੇ ਦੱਸ ਦਿੱਤਾ ਜਾਵੇਗਾ। ਬਾਕੀ ਆਪਾਂ ਪੂਰੀ ਉਮੀਦ ਇਹ ਕਰ ਸਕਦੇ ਹਾਂ ਕਿ ਜਿੱਦਾਂ ਆਪਾਂ ਨੂੰ ਪਤਾ ਹੈ ਪੰਜਾਬ ਦੇ ਵਿੱਚ ਨਵੀਂ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ, ਤਾਂ ਉਮੀਦ ਕਰਦੇ ਹਾਂ ਕਿ ਇਹ ਜਿਹੜੀ ਭਰਤੀ ਹੈ ਜਲਦੀ ਕੰਪਲੀਟ ਹੋਵੇਗੀ। ਕਿਉਂਕਿ ਆਪਾਂ ਨੂੰ ਪਤਾ ਹੈ ਜਿਹੜੀ ਪਿਛਲੀ ਸਰਕਾਰ ਹੈ ਉਸ ਦਾ ਤਾਂ ਹਾਲ ਆਪਾਂ ਦੇਖ ਕੇ ਜਾ ਚੁੱਕੇ ਹਾਂ। ਠੀਕ ਹੈ, ਮਤਲਬ ਬਹੁਤ ਮਾੜਾ ਹਾਲ ਸੀ, ਇੰਨੀਆਂ ਜ਼ਿਆਦਾ ਭਰਤੀਆਂ। ਤੁਸੀਂ ਦੇਖੋ ਹੁਣ ਵੀ, ਮੈਂ ਦੇਖੋ ਇੱਕ ਪੁਆਇੰਟ ਤੁਸੀਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਜਿੱਦਾਂ ਆਪਾਂ ਨੂੰ ਪਤਾ ਹੈ ਕਿ ਹੁਣ ਵੀ 25,000 ਜਿਹੜੀਆਂ ਪੋਸਟਾਂ ਆਊਟ ਕਰਨ ਦੀ ਗੱਲ ਕੀਤੀ ਗਈ ਹੈ। ਠੀਕ ਹੈ, ਪੰਜਾਬ ਗੌਰਮੈਂਟ ਦੁਆਰਾ, ਆਮ ਆਦਮੀ ਪਾਰਟੀ ਦੁਆਰਾ। ਪਰ ਦੇਖੋ ਇੱਕ ਗੱਲ ਜੇਕਰ ਆਪਾਂ ਸੋਚੀਏ ਤਾਂ 25,000 ਹਜੇ ਨੌਕਰੀਆਂ ਲੈਣ ਦੀ ਲੋੜ ਨਹੀਂ ਹੈਗੀ। ਜਿਹੜੀਆਂ ਪਹਿਲੀਆਂ ਪਈਆਂ ਨੇ ਪਹਿਲਾਂ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਹੈ। ਠੀਕ ਹੈ, ਦੇਖੋ ਆਪਾਂ ਨੂੰ ਪਤਾ ਹੈ ਕਿ ਪੰਜਾਬ ਪੁਲਿਸ ਦੀ ਹੋ ਗਈ, ਪਟਵਾਰੀ ਦੀ ਹੋ ਗਈ, ਐਕਸਾਈਜ਼ ਇੰਸਪੈਕਟਰ ਦੀ ਹੋ ਗਈ, ਜੇਲ੍ਹ ਵਾਰਡਨ ਦੀ ਹੋ ਗਈ, ਤੁਹਾਡੇ ਕਲਰਕ ਵਾਲੇ ਦੀ ਹੋ ਗਈ। ਠੀਕ ਹੈ, ਇੰਨੀਆਂ ਪੋਸਟਾਂ ਜਿਹੜੀਆਂ ਨੇ ਹਜੇ ਫਿਲਹਾਲ ਪੈਂਡਿੰਗ ਪਈਆਂ ਨੇ। ਤਾਂ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਪਹਿਲਾਂ ਇਹਨਾਂ ਪੋਸਟਾਂ ਨੂੰ ਕੰਪਲੀਟ ਕੀਤਾ ਜਾਵੇ, ਫਿਰ ਨੈਕਸਟ ਪੋਸਟਾਂ ਦੀ ਗੱਲ ਕੀਤੀ ਜਾਵੇ। ਠੀਕ ਹੈ, ਹਾਲਾਂਕਿ ਆਪਾਂ ਸਰਕਾਰ ਨੂੰ ਮਨਾ ਨਹੀਂ ਕਰ ਸਕਦੇ ਕਿ ਇਹ ਪੋਸਟਾਂ ਨਾ ਕੱਢੀਆਂ ਜਾਣ, ਪਰ ਇੱਕੋ ਇੱਕ ਰਿਕੁਐਸਟ ਜਿਹੜੀ ਆਪਾਂ ਕਰ ਸਕਦੇ ਹਾਂ ਉਹ ਇਹੀ ਹੈ ਕਿ ਜਿਹੜੀਆਂ ਪੋਸਟਾਂ ਨੇ ਪੁਰਾਣੀਆਂ ਉਹਨਾਂ ਨੂੰ ਜਲਦੀ ਕੰਪਲੀਟ ਕੀਤਾ ਜਾਵੇ। ਕਿਉਂਕਿ ਦੇਖੋ ਬਹੁਤ ਸਾਰੇ ਕੈਂਡੀਡੇਟਸ ਨੇ, ਪਰੇਸ਼ਾਨ ਨੇ। ਹੁਣ ਇਹ ਤਾਂ ਹੋ ਨਹੀਂ ਸਕਦਾ ਕਿ ਆਪਾਂ 5-5 6-6 ਸਾਲ ਬਸ ਪੜ੍ਹਾਈਆਂ ਤੇ ਲੱਗੇ ਰਹੀਏ, ਹੈ ਨਾ। ਕਿਉਂਕਿ ਦੇਖੋ ਕਈ ਸਾਥੀ ਜਿਹੜੇ ਨੇ ਓਵਰ ਏਜ ਹੋ ਜਾਂਦੇ ਨੇ ਤਿਆਰੀ ਕਰਦੇ ਤਾਂ ਉਹਨਾਂ ਦੀ ਸਿਚੁਏਸ਼ਨ ਨੂੰ ਸਮਝਦੇ ਹੋਏ ਸਰਕਾਰ ਨੂੰ ਨਵੀਆਂ ਦੀ ਜਿਹੜੀ ਗੱਲ ਹੈ ਉਹ ਬਾਅਦ 'ਚ ਰੱਖਣੀ ਚਾਹੀਦੀ ਹੈ। ਜਿਹੜੀ ਪੁਰਾਣੀਆਂ ਭਰਤੀਆਂ ਨੇ ਉਹਨਾਂ ਨੂੰ ਫਸਟ ਰੂਪ ਦੇ ਵਿੱਚ ਜਿਹੜਾ ਕੰਪਲੀਟ ਕੀਤਾ ਜਾਣਾ ਚਾਹੀਦਾ ਹੈ। ਠੀਕ ਹੈ, ਤਾਂ ਮੇਰੀ ਮੰਗ ਤਾਂ ਇਹੀ ਹੈ ਕਿ ਜ਼ਰੂਰ ਕੰਪਲੀਟ ਹੋਣ। ਬਾਕੀ ਤੁਸੀਂ ਇਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਮੇਲ ਕਰੋ ਡਿਪਾਰਟਮੈਂਟ ਨੂੰ ਕਿ ਜਿਹੜਾ ਸਾਡਾ ਰਿਜ਼ਲਟ ਆ ਆਊਟ ਕੀਤਾ ਜਾਵੇ। ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਲੈਟਰ ਲਿਖੋ, ਠੀਕ ਹੈ, ਰਿਜ਼ਲਟ ਦੇ ਰਿਗਾਰਡਿੰਗ, ਤਾਂ ਕਿ ਜਿਹੜਾ ਕੋਈ ਐਕਸ਼ਨ ਤੁਹਾਡੀ ਭਰਤੀ ਤੇ ਜਿਹੜਾ ਲਿਆ ਜਾਵੇ। ਠੀਕ ਹੈ, ਫਿਲਹਾਲ ਇਹੀ ਸੀਗਾ ਅੱਜ ਦੀ ਅਪਡੇਟ। ਆਈ ਹੋਪ ਜਿਹੜੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇਕਰ ਵੀਡੀਓ ਵਧੀਆ ਲੱਗੀ ਲਾਈਕ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਡਿਸਕ੍ਰਿਪਸ਼ਨ ਦੇ ਵਿੱਚ ਟੈਲੀਗ੍ਰਾਮ ਗਰੁੱਪ ਦਾ ਲਿੰਕ ਦਿੱਤਾ ਗਿਆ ਹੈ, ਉੱਥੇ ਜਿਹੜੀਆਂ ਭਰਤੀਆਂ ਦੇ ਟਾਈਮ ਟੂ ਟਾਈਮ ਅਪਡੇਟ ਲੈਣ ਦੇ ਲਈ ਤੁਸੀਂ ਸਾਡੇ ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ। ਠੀਕ ਹੈ, ਬਾਕੀ ਇਹੀ ਸੀਗਾ ਅੱਜ ਦੀ ਵੀਡੀਓ। ਕੋਈ ਡਾਊਟ ਕੁਐਸਚਨ ਹੋਵੇ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਵੀਡੀਓ ਦੇਖਣ ਦੇ ਲਈ ਤੁਹਾਡਾ ਧੰਨਵਾਦ। ਥੈਂਕ ਯੂ।